ਲੇਕਿਨ ਦੁਕਾਨ ਤੇ ਬੈਠਾ ਹੋਇਆ ਹਾਂ। ਦੁਕਾਨ ਤੇ? ਹਾਂ ਦੁਕਾਨ। ਚਲੋ ਚਲੋ, ਸ਼ੁਕਰੀਆ ਜੀ, ਸ਼ੁਕਰੀਆ ਸ਼ੁਕਰੀਆ। ਹੈਲੋ, ਹਾਂਜੀ, ਆਹ ਮੇਰੀ ਗੱਡੀ ਖਰਾਬ ਹੋਈ ਹੈ ਇੱਥੇ। ਹਾਂਜੀ, ਆਹ ਜਿਹੜਾ ਰੋਡ ਜਾਂਦਾ ਹੈ ਨੌਂ ਵਾਲਿਓ ਐਂ ਨੂੰ, ਕੱਕੂਆਣੇ ਵੱਲ ਨੂੰ, ਹਾਂਜੀ ਉੱਥੇ, ਹਾਂਜੀ ਮੈਂ ਰਾਹ 'ਤੇ ਖੜ੍ਹਾ, ਆ ਜਾਓ ਤੁਹਾਡੀ ਮਿਹਰਬਾਨੀ। ਇਹਦੀ ਮਿੰਤਰਲਾ ਕਰ ਲਓ ਨਾ, ਬਾਅਦ 'ਚ ਕਰ ਲਈਓ ਇਹਦਾ। ਆ ਜਾਓ। ਚਲੋ, ਮੈਂ ਇੰਤਜ਼ਾਰ ਕਰ ਰਿਹਾ ਜੀ। ਸਲਾਮ ਅਲੈਕੁਮ ਜੀ। ਵਾਲੇਕੁਮ ਸਲਾਮ ਜੀ, ਕੀ ਹਾਲ ਭਾਅ ਜੀ? ਅੱਲਾ ਦਾ ਸ਼ੁਕਰ ਜੀ, ਗੱਡੀ ਨਹੀਂ ਸਟਾਰਟ ਹੋ ਰਹੀ ਜੀ। ਕੀ ਹੋਇਆ ਜੀ ਇਹਨੂੰ? ਪਤਾ ਨਹੀਂ ਕੀ, ਮੋਟਰਸਾਈਕਲ 'ਤੇ ਆਇਓ? ਹਾਂਜੀ, ਆ ਮੋਟਰਸਾਈਕਲ ਆਪਣੀ। ਹਾਂਜੀ, ਸੀਟ ਪਾਟੀ ਇਹਦੀ? ਕੋਈ ਗੱਲ ਨਹੀਂ ਭਾਅ ਜੀ, ਪਾਟੀ ਸੀਟ ਦੇ ਉੱਤੇ ਕਿਹੜਾ ਬੈਠੇ ਬੁਖਾਰ ਹੋ ਜਾਂਦਾ, ਉਹ ਮੋਟਰਸਾਈਕਲ ਮਾਰੋ ਹਾਂ, ਸਲਾਮ ਮਾਰੋ ਹੋ ਜਰਾ ਜੀ। ਆਪਣੀ ਹੈ ਮੋਟਰਸਾਈਕਲ? ਹਾਂਜੀ। ਕਿਰਾਏ ਦੀ ਤਾਂ ਨਹੀਂ? ਹਾਂ ਲਾ ਯਾਰ, ਨਹੀਂ ਆਏ ਤੁਸੀਂ ਮੋਟਰਸਾਈਕਲ 'ਤੇ ਹੀ ਹੈ ਭਾਅ ਜੀ? ਤੈਨੂੰ ਖੋਤਾ ਰੇਡੀ ਲੱਗਦੀ, ਮੋਟਰਸਾਈਕਲ ਹੀ ਆ। ਆ ਇਸ ਮੋਟਰਸਾਈਕਲ 'ਤੇ ਆਇਆ? ਹਾਂਜੀ। ਕੀ ਲੱਗਦਾ ਤੁਹਾਨੂੰ? ਸਾਈਕਲ 'ਤੇ ਆ ਜਾਣਾ ਸੀ। ਕਾਰ ਹੈ ਨਹੀਂ ਕੋਲ? ਭਾਅ ਜੀ ਤੁਸੀਂ ਗੱਡੀ ਸਹੀ ਕਰਾਉਣੀ ਹੈ ਜਾਂ ਕਿ ਮੇਰੇ ਹਾਲਾਤ ਠੀਕ ਕਰਨੇ ਆ? ਗੱਡੀ ਤੁਹਾਡੀ ਖਰਾਬ ਹੋਈ ਆ। ਆਪਣੀ ਹੈ ਇਹ ਮੋਟਰਸਾਈਕਲ? ਨਹੀਂ ਭਾਅ ਜੀ। ਨਹੀਂ ਹੁੰਦਾ ਹੈ ਨਾ, ਛੋਟੇ ਭਰਾ ਦੀ ਵੀ ਹੁੰਦੀ ਹੈ ਕਿਤੇ, ਜਾਂ ਕਿਸੇ ਦੇ ਰਿਸ਼ਤੇਦਾਰ ਦੀ ਹੁੰਦੀ ਹੈ, ਜਾਂ ਕਿਤੇ ਆਂਢੀ ਗੁਆਂਢੀ ਦੀ ਬੰਦਾ ਫੜ ਕੇ ਲੈ ਆਉਂਦਾ। ਮੈਂ ਤਾਂ ਪੁੱਛ ਰਿਹਾ, ਆਪਣੀ ਹੈ ਮੋਟਰਸਾਈਕਲ? ਜੀ ਇੱਥੇ ਖਲੋਂਦੇ ਹੋ ਅੱਧਾ ਕੁ ਘੰਟਾ? ਮੇਰੇ ਤੋਂ ਵੱਡੇ ਭਰਾ ਕੋਲ ਸਕੂਟਰ ਆ, ਮੈਂ ਪਹਿਲੇ ਸਕੂਟਰ ਲੈ ਆਵਾਂ? ਨਹੀਂ ਨਹੀਂ ਯਾਰ, ਵੈਸੇ ਪੁੱਛਣ ਡਿਆ ਕਿ ਮੋਟਰਸਾਈਕਲ ਆਪਣੀ, ਦੂਰੇ ਨਹੀਂ ਕਿਉਂ ਖੜੀ ਕੀਤੀ ਹੈ? ਡਰਦੀ ਹੈ ਇੱਥੋਂ ਕਾਰ ਤੋਂ? ਭਾਅ ਜੀ ਇੱਥੇ ਕੁੱਤੇ ਪੈ ਜਾਂਦੇ ਆ, ਜਿੱਥੇ ਮਰਜ਼ੀ ਖੜੀ ਕਰ ਦਿਓ। ਇੰਨੀ ਦੂਰ ਮੋਟਰਸਾਈਕਲ, ਮਤਲਬ ਆਹ ਦੇਖੋ ਨਾ ਹੁਣ, ਮਤਲਬ ਤੁਹਾਡਾ ਕੰਮ ਸੀਗਾ ਕਿ ਆ ਕੇ ਤੁਸੀਂ ਮੇਰੇ ਕੋਲ ਮੋਟਰਸਾਈਕਲ ਲਾਉਂਦੇ, ਇੰਨੀ ਦੂਰ ਖੜੀ ਕਰਤੀ ਹੈ, ਕੀ ਹੋਇਆ? ਭਾਅ ਜੀ ਗੱਡੀ ਸਹੀ ਕਰਾਓ, ਤੁਹਾਡਾ ਮੋਟਰਸਾਈਕਲ ਦੇ ਨਾਲ ਗਾਣਾ ਵਾ ਵੀ ਤੁਹਾਡੇ ਨਾਲ ਨਾਲ ਰਹਿਣਾ ਮੋਟਰਸਾਈਕਲ ਨੇ ਯਾਰ। ਮੈਂ ਤੁਹਾਡੀ ਗੱਡੀ ਸਹੀ ਕਰਨ ਆਇਆ, ਤੁਸੀਂ ਮੇਰੀ ਮੋਟਰਸਾਈਕਲ ਨਜ਼ਰ 'ਚ ਰੱਖ ਲਈ ਹੈ ਯਾਰ। ਕਮਾਲ, ਕਿਹੜਾ ਮਾਡਲ ਹੈ? ਬਹੁਤ ਢੀਠ ਮਾਡਲ ਹੈ ਜੀ, ਜਿਹੜਾ ਇਹਨਾਂ ਇਲਾਕੇ 'ਚ ਚੱਲਦਾ ਭਾਅ ਜੀ, ਉਹ ਢੀਠ ਮਾਡਲ ਹੀ ਹੁੰਦਾ। ਮਕੈਨਿਕ ਦੀ ਮੋਟਰਸਾਈਕਲ ਜਿਹੜੀ ਮਾੜੀ ਨਹੀਂ ਹੁੰਦੀ ਭਾਅ ਜੀ। ਆਪਣੀ ਆ? ਨਹੀਂ ਭਾਅ ਜੀ, ਮੇਰੀ ਨਹੀਂ ਹੈ, ਇਹ ਮੇਰੀ ਸੱਸ ਨੇ ਮੈਨੂੰ ਦਿੱਤੀ ਸੀ ਜੀ, ਉਦੋਂ ਦੀ ਮੈਂ ਝੂਟੀ ਫਿਰਦਾ ਜੀ। ਕਮਾਲ ਆ ਜੀ, ਚਾਈਨਾ ਦੀ ਹੈ? ਸਲਾਹ ਮਾਰੋ ਭਾਅ ਜੀ ਗੱਡੀ ਨੂੰ। ਬਸ ਜੀ ਬਸ, ਬਹੁਤ ਹੈ, ਆ ਜਾਓ ਬਾਹਰ। ਬਸ ਛੇਤੀ ਕਰ ਲਓ, ਟਾਈਮ ਘੱਟ ਆ ਆਪਣੇ ਕੋਲ। ਭਾਅ ਜੀ ਲੱਗਾ ਲੱਗਾ ਮੈਂ, ਹੋ ਜਾਂਦੀ ਹੈ, ਹੋ ਜਾਂਦੀ। ਕੰਮ ਆਉਂਦਾ ਵੀ ਆ? ਭਾਅ ਜੀ ਕੰਮ ਆਉਂਦਾ ਤਾਂ ਆਏ ਹਾਂ, ਹੋਰ ਇੱਥੇ ਅਸੀਂ, ਤੁਸੀਂ ਕਿਹੜਾ ਇੱਥੇ ਕੋਈ ਨਿਆਜ਼ ਰੱਖੀ ਸੀ ਵੀ ਅਗਲੇ ਇੱਥੋਂ ਪਿੱਛੋਂ ਮੇਰੇ ਮਗਰ ਚੜ੍ਹ ਜਾਣਾ? ਚੋਰੀ ਦੀ ਗੱਡੀ ਆ, ਮੈਂ ਚੋਰੀ ਕਰਕੇ ਭੱਜਣ ਡਿਆ ਅਤੇ ਤੁਸੀਂ ਆਪਣੀਆਂ ਖੇਡਾਂ ਨੂੰ ਪੈ ਗਏ ਯਾਰ, ਤੈਨੂੰ ਤਾਂ ਕੰਮ ਹੀ ਨਹੀਂ ਆਉਂਦਾ ਯਾਰ। ਇਹ ਗੱਡੀ ਤੁਹਾਡੀ ਆਪਣੀ? ਨਹੀਂ ਨਹੀਂ, ਮੇਰੀ ਆਪਣੀ ਨਹੀਂ ਗੀ, ਮੈਂ ਤਾਂ ਚੋਰੀ ਕਰਕੇ ਲਿਆਇਆ ਪਿੱਛੋਂ। ਚੋਰੀ ਕਰਕੇ? ਹਾਂਜੀ, ਅਤੇ ਇੱਥੇ ਆ ਕੇ ਬੰਦ ਹੋ ਗਈ, ਪਤਾ ਨਹੀਂ ਟਰੈਕਰ ਟਰੁੱਕਰ ਲਾਇਆ ਜਾਂ ਕੀ ਚੱਕਰ। ਗੱਡੀ ਚੋਰੀ ਦੀ ਹੈ? ਚੋਰੀ ਦੀ, ਅਤੇ ਖਰਾਬ ਹੋ ਗਈ ਤੁਹਾਡੇ ਕੋਲ? ਹਾਂਜੀ। ਨਹੀਂ ਖਰਾਬ ਨਹੀਂ ਹੋਈ, ਮੈਂ ਉੱਥੋਂ 2 ਕਿਲੋਮੀਟਰ ਸਫ਼ਰ ਕਰਕੇ ਆਇਆ। ਅੱਛਾ ਜੀ। ਇੱਥੇ ਆ ਕੇ ਬੰਦ ਹੋ ਗਈ, ਅਤੇ ਇਹਨੂੰ ਨਾ ਹੁਣ ਚੋਰ ਹੋ ਤੁਸੀਂ? ਚੋਰੀ ਕਰਨਾ ਮੈਂ ਗੱਡੀਆਂ, ਜਲਦੀ ਸਹੀ ਕਰ, ਪਿਛਲੇ ਪਹੁੰਚਦੇ ਹੋਣੇ ਆ ਕਿਤੇ। ਅਤੇ ਇੱਦਾਂ ਆ,
ਇੱਕ ਮਿੰਟ ਗੱਲ ਤਾਂ ਸੁਣੋ ਕਾਹਦੀ ਗੱਲ ਸੁਣੋ ਇੱਕ ਮਿੰਟ ਭਾਜੀ ਚੋਰੀ ਦੀ ਗੱਡੀ ਆ ਮੈਂ ਇੱਕ ਮਿੰਟ ਕੋਈ ਨਹੀਂ ਉਹ ਪਹੁੰਚਦਾ ਹੀ ਹੋਣੇ ਆ ਮਗਰ ਮੈਂ ਕਵੇਦ ਦੇ ਬਾਰਡਰ ਤੇ ਬੈਠਾ ਮੈਨੂੰ ਵੇਚਣ ਆ ਗਏ ਉਹ ਤੇ ਇਹ ਆ ਕਿ ਇਹਨੂੰ ਜਲਦੀ ਜਲਦੀ ਸਿੱਧਾ ਪੱਧਰਾ ਕਰ ਕੀ ਸਿੱਧਾ ਪੱਧਰਾ ਸਟਾਰਟ ਕਰ ਤੇ ਮੈਂ ਲਿਜਾ ਕੇ ਇਹਨੂੰ ਵੇਚਾਂ ਕਿਸੇ ਪਾਸੇ ਨਹੀਂ ਭਾਜੀ ਇਹ ਮੈਂ ਸਿੱਧਾ ਪੱਧਰਾ ਆਉਂਦੇ ਆ ਮੈਂ ਜਾ ਕੇ ਪਿੱਛੇ ਤਲਾਕ ਕਰਦਾ ਸਾਡੇ ਨਾਲ ਹੀ ਥਾਣਾ ਹਾਂ ਆ ਕੇ ਇਹਨੂੰ ਵੀ ਸਿੱਧਾ ਪੱਧਰਾ ਕਰਨਗੇ ਔਰ ਤੁਹਾਨੂੰ ਵੀ ਕਰ ਦੇਣਗੇ ਹਾਂ ਇੱਕ ਮਿੰਟ ਗੱਲ ਕੰਮ ਹੀ ਨਹੀਂ ਫਾਈਨ ਗੱਲ ਸੁਣੋ ਮੇਰੀ ਮੈਂ ਕਾਹਦੀ ਗੱਲ ਸੁਣਾ ਯਾਰ ਇਹ ਤੂੰ ਵੇਚਣੀ ਵੀ ਹੈ ਕਿੰਨੇ ਤੂੰ ਮੈਂ ਵੇਚਣੀ ਹਾਂ ਮੇਰੇ ਬਾਹਰ ਭਾਜੀ ਇੱਥੇ ਕਿਤੇ ਮੋਟਰ ਏਜੰਟ ਪੜ ਲਿਆ ਤੁਸੀਂ ਕਿਤੇ ਮੋਟਰਸਾਈਕਲ ਤੇ ਲਿਖਿਆ ਨਹੀਂ ਨਹੀਂ ਚੋਰੀ ਦੀ ਗੱਡੀਆਂ ਨਹੀਂ ਵੇਚਦਾ ਤਾ ਨਹੀਂ ਇਹ ਚੋਰੀ ਦੀ ਗੱਡੀ ਹੁਣ ਤੂੰ ਮੇਰੇ ਖਾਤੇ ਪਾਉਣੀ ਹੈ ਇਹ ਤੇਰੀ ਹੈ ਹੁਣ ਇਹ ਤੂੰ ਹੀ ਵੇਚਣੀ ਹੈ ਕਿੰਨੇ ਤੂੰ ਮੈਂ ਮੇਰੇ ਕੋਲ ਮੈਂ ਤੈਨੂੰ ਇਦਾਂ ਜਾਣ ਨਹੀਂ ਦੇਣਾ ਹੁਣ ਤੈਨੂੰ ਮੈਂ ਗੱਲ ਦੱਸਣ ਦਿਆਂ ਮੈਨੂੰ ਆਉਂਦਾ ਨਹੀਂ ਕੰਮ ਗੱਡੀ ਦਾ ਇਹ ਤੂੰ ਆਉਂਦਾ ਨਹੀਂ ਗੱਡੀ ਦਾ ਇਹ ਕਾਰ ਆ ਹਾਂ ਨਹੀਂ ਇਹ ਕਾਰ ਆ ਭਾਈ ਕਾਰ ਅੱਛਾ ਮੈਂ ਪਹਿਲੀ ਵਾਰੀ ਵੇਖਣ ਲਿਆ ਨਹੀਂ ਤੂੰ ਕਾਰਾਂ ਦਾ ਮਕੈਨਿਕ ਨਹੀਂ ਮੇਰੇ ਉਸਤਾਦ ਨੇ ਵੀ ਨਹੀਂ ਦੇਖੀ ਮੈਂ ਉਸਤਾਦ ਨੂੰ ਬੁਲਾ ਕੇ ਲਿਆਉਂਦਾ ਉਹਨੇ ਉਹ ਕਿਦਾਂ ਸੀ ਕਾਰ ਇੱਕ ਮਿੰਟ ਹੁਣ ਤੂੰ ਮੁੱਕਰ ਨਾ ਤੇ ਤੂੰ ਇਹਨੂੰ ਕਰਨਾ ਸਟਾਰਟ 5 ਮਿੰਟ ਨਾਲ ਜਲਦੀ ਕਰ 5 ਮਿੰਟ ਖੈਰ ਰੇਸ ਆ ਤੇਰੀ ਭਾਈ ਮੇਰੇ 1 ਮਿੰਟ ਤੂੰ ਚੋਰੀ ਦੀ ਗੱਡੀ ਕਰਕੇ ਲੈ ਆਇਆ ਮੈਂ ਜਾ ਕੇ ਥਾਣੇ ਪਰਚਾ ਦਰਜ ਕਰਾਉਣਾ ਥਾਣੇ ਕਾਹਦੇ ਲਈ ਪਰਚਾ ਤੂੰ ਕਰਾਉਣਾ ਮੈਂ ਕਹਿਣਾ ਤੂੰ ਚੋਰੀ ਕਰਕੇ ਲਿਆ ਮੈਂ ਹੁਣੇ ਆਇਆ ਤੂੰ ਗੱਡੀ ਸੱਦੀ ਵੀ ਇਹਨੂੰ ਵੀ ਸਹੀ ਕਰ ਦੇ ਮੈਂ ਮਿੰਟ ਤੋਂ ਪਹਿਲੇ ਚੋਰੀ ਵੀ ਕਰ ਲਈ ਖਲੋਤੇ ਆਪਾਂ ਦੋਨੋਂ ਨੇ ਇਕੱਠੀ ਚੋਰੀ ਕੀਤੀ ਹੈ ਤੇਰੀ ਮੇਰੀ ਪਹਿਲੇ ਗੱਲ ਹੋਈ ਸੀ ਨਾ ਉਹ ਮੈਂ ਇਸ ਸ਼ਕਲ ਦਾ ਬੰਦਾ ਹੀ ਜ਼ਿੰਦਗੀ 'ਚ ਪਹਿਲੀ ਵਾਰੀ ਵੇਖਣ ਨਿਆ ਉਹ ਐਡੇ ਕੱਦ ਦਾ ਕੋਈ ਰਿਸ਼ਤੇਦਾਰ ਵੀ ਨਹੀਂ ਮੇਰਾ ਹੈਗਾ ਮੇਰਾ ਯਾਰ ਦੋਸਤ ਦੂਰ ਦੀ ਖਾਤ ਗੱਲ ਤੇਰੇ ਵਰਗੇ ਕਾਦਰ ਕੇ ਬੰਦੇ ਜਦੋਂ ਮੈਂ ਵੈਸੇ ਨਹੀਂ ਲੰਘਦਾ ਜਾਣਦੇ ਯਾਰ ਗੱਡੀ ਸਹੀ ਕਰਾਉਣੀ ਹੈ ਤਾਂ ਭਰਾਵਾ ਮੈਂ ਕਰ ਦਿੰਦਾ ਵਾ ਬਾਕੀ ਮਾਮਲਾ ਤੇ ਮੇਰਾ ਕੋਈ ਗੱਡੀ ਅਗਰ ਤੇਰੀ ਸਹੀ ਕਰਦੇ ਉੱਤੋਂ ਪਹੁੰਚ ਗਿਆ ਨਾ ਮਾਲਕ ਤੇ ਮੈਂ ਇੱਕੋ ਹੀ ਗੱਲ ਕਹਿਣੀ ਆ ਕਿ ਆਹਾ ਹੀ ਚੋਰ ਆ ਭਾਈ ਮੈਂ ਤਾਂ ਵੈਸੇ ਹੀ ਖੜਾ ਹੋਇਆ ਸੀ ਕੋਲ ਆ ਕੇ ਰੀਜ਼ਨੇਬਲ ਆਦਮੀ ਆ ਤੇ ਤੂੰ ਯਾਰ ਤੂੰ ਗੱਡੀ ਤੈਨੂੰ ਛੇਤੀ ਕਰ ਲੈ ਛੇਤੀ ਕਰ ਛੇਤੀ ਕਰ ਲੈ ਨਾਲ ਆਪਾਂ 15 ਤੇ ਫੋਨ ਕਰ ਦਿੰਦਾ ਹੁਣ ਜੇਤੀ 1 ਮਿੰਟ ਤੋਂ ਪਹਿਲਾਂ ਫੋਨ ਆਪਣਾ ਵਿੱਚ ਰੱਖ ਮੈਂ ਭਾਈ ਮੈਂ ਚੋਰੀ ਦੀ ਗੱਡੀ ਨਹੀਂ ਸਹੀ ਕਰਨੀ ਬਾਬੂ ਮੇਰੇ ਨਹੀਂ ਕਰਨੀ ਕਿਉਂ ਯਾਰ ਮੈਂ ਫਸਣਾ ਵਿੱਚ ਛਿੱਤਰ ਤੈਨੂੰ ਪੈਣੇ ਆ ਇਹ ਗੱਡੀ ਤੇਰੀ ਆ ਕਿਹਦੀ ਤੇਰੀ ਉਹ ਤੇਰੀ ਆ ਭਾਈ ਮੇਰੀ ਮੂਰੀ ਕੋਈ ਨਹੀਂ ਹੈਗੀ ਖੁਦਾ ਦੀ ਕਸਮ ਤੇਰੀ ਆ ਯਾਰ ਨਾ ਉਹ ਖੁਦਾ ਦੀ ਕਸਮ ਮੈਂ ਤੇ ਗੱਡੀ ਦੇ ਕੋਲ ਵੈਸੇ ਹੀ ਆਇਆ ਸੀ ਦੇਖਣ ਦੇ ਆ ਤੂੰ ਕੀ ਕਰਨ ਦੇ ਆ ਹੌਲੀ ਬੋਲ ਯਾਰ ਤੇਰੀ ਆ ਗੱਡੀ ਤੂੰ ਤੇਰੀ ਮਾਂ ਦੀ ਕਸਮ ਆ ਤੂੰ ਕਹਿਆ ਨਹੀਂ ਮੇਰੀ ਆ ਗੱਡੀ ਯਾਰ ਮੇਰੀ ਗੱਡੀ ਕਿੱਥੋਂ ਆਈ ਮੈਂ ਤਾਂ ਤੁਹਾਨੂੰ ਵੈਸੇ ਹੀ ਵਾਕ ਕਰਨ ਦੇ ਆ ਸੀ ਸ਼ੂਜ਼ ਪਾਏ ਆ ਮੈਂ ਤਾਂ ਵਾਕ ਕਰਨ ਦੇ ਆ ਸੀ ਕਿ ਮੈਂ ਜਾਣਦੀ ਆ ਤੇਰੀ ਉਹ ਭਾਈ ਜਾਣਦੇ ਯਾਰ ਦੇ ਤੂੰ ਕਿੱਡੀ ਸੋਹਣੀ ਪੈਂਟ ਸ਼ਰਟ ਪਾ ਕੇ ਝੂਠ ਬੋਲੀ ਜਾਂਦੇ ਆ ਤੇਰੀ ਨਹੀਂ ਗੱਡੀ ਯਾਰ ਤੂੰ ਮੈਨੂੰ ਬੁਲਾਇਆ ਨਹੀਂ ਸਹੀ ਕਰਨ ਲਈ ਜਿਹੜਾ ਵੀ ਹੁਣ ਮੋਟਰਸਾਈਕਲ ਵਾਲਾ ਕੋਈ ਆਉਂਦਾ ਤੇ ਮੈਂ ਕਹਿੰਦਾ ਯਾਰ ਆ ਭਾਈ ਇੱਥੇ ਪਤਾ ਨਹੀਂ ਕਿਸੇ ਦੀ ਗੱਡੀ ਚੋਰੀ ਕਰਕੇ ਖੜਾ ਉਹ ਆਪੇ ਹੀ ਦੇਖ ਲੈਣਗੇ ਇਹਦੇ ਹੱਥ ਪਲਾਸ ਪਰਨਾ ਫੜਿਆ ਉਹਨੂੰ ਪਲਾਸ ਚੋਰਾਂ ਦੇ ਹੱਥ 'ਚ ਵੀ ਤਾਂ ਪਲਾਸ ਹੁੰਦਾ ਹੀ ਨੇ ਪਲਾਸ ਚੋਰਾਂ ਦੇ ਹੱਥ 'ਚ ਨਹੀਂ ਹੁੰਦੇ ਓਏ ਉਹ ਭਾਈ ਮੇਰੀ ਹੈ ਹੀ ਨਹੀਂ ਗੱਡੀ ਹਾਂ ਮੇਰੀ ਹੈ ਹੀ ਨਹੀਂ ਲੈ ਤੇਰੀ ਗੱਡੀ ਚੱਲ ਚੁੱਕ ਕੇ ਇਹਨੂੰ ਲੈ ਜਾ ਇਹਨੂੰ ਮੈਂ ਨਹੀਂ ਕਰਦਾ ਕੁਰਦਾ ਚੋਰ ਤੂੰ ਆਪ ਆ ਯਾਰ ਤੂੰ ਮੈਨੂੰ ਬੁਲਾਇਆ ਸਿਰਫ ਗੱਡੀ ਸਹੀ ਕਰਾਉਣ ਮੈਨੂੰ ਕੀ ਪਤਾ ਸੀ ਅੱਗੇ ਚੋਰ ਸਰਕਾਰ ਖਲੋਤੀ ਮੈਂ ਨਹੀਂ ਸਹੀ ਕਰਨੀ ਲੈ ਜਾ ਇਹਨੂੰ ਕਿਹਨੂੰ ਲੈ ਜਾ ਇਹਨੂੰ ਉਹ ਤੂੰ ਲੈ ਜਾ ਤੂੰ ਭਾਈ ਮੈਂ ਤਾਂ ਦੇਖ ਮੈਂ ਜਾਣਾ ਨਹੀਂ ਆਪਣੀ ਗੱਡੀ ਲੈ ਕੇ ਜਾਣੀ ਮੈਂ ਤੈਨੂੰ ਦੱਸ ਦਿੱਤਾ ਮੇਰੀ ਗੱਡੀ ਨਹੀਂ ਹੈਗੀ ਆਪਣੀ ਗੱਡੀ ਲੈ ਕੇ ਜਾ ਆਪਣੀ ਗੱਡੀ ਇਹ ਤੇਰੀ ਆ ਉਹ ਨੰਬਰ ਵੀ ਤੇਰਾ ਦੇਖ ਤੇ ਸਹੀ ਭਾਵਲਪੁਰ ਦਾ ਲੱਗਾ ਮੈਂ ਤਾਂ ਵੈਸੇ ਫੈਸਲਾਬਾਦ ਦਾ ਨਾਲੇ ਚੋਰੀ ਤੂੰ ਕਰਕੇ ਲੈ ਤੇਰੇ ਤੂੰ ਕਹਿਆ ਨਾ ਤੇਰੇ ਪਿੱਛੇ ਪੁਲਿਸ ਲੱਗੀ ਜੇ ਤਾਂ 2 ਮਿੰਟ 'ਚ ਠੀਕ ਕਰ ਦੇਗਾ ਤਾਂ ਗੱਡੀ ਮੇਰੀ ਅੱਛਾ ਜੇ ਨਾ ਕੀਤੀ ਤਾਂ ਗੱਡੀ ਤੇਰੀ ਆ ਤੂੰ ਅਗਲੇ ਨੇ ਤੈਨੂੰ ਹੀ ਫੜਨਾ ਓਏ ਹੈਲੋ ਮੈਂ ਇੱਥੋਂ ਫੜ ਕੇ ਖਿੱਚ ਦੇਣਾ ਸਮਝ ਆਈ ਆ ਮੇਰੇ ਨਾਲ ਪੁੱਠੀ ਸਿੱਧੀ ਗੱਲ ਨਹੀਂ ਕਰਨੀ ਇਹ ਗੱਡੀ ਤੁਸੀਂ ਲੈ ਕੇ ਆਏ ਸਰਕਾਰ ਤੁਹਾਡੀ ਆ ਗੱਡੀ ਕਿਹਦੀ ਆ ਗੱਡੀ ਕਿਹਦੀ ਇਹ ਪਤਾ ਨਹੀਂ ਕਿਸ ਕੰਜਰ ਦੀ ਆ ਯਾਰ ਮੈਨੂੰ ਜਾਣਦੇ ਤੂੰ ਮੇਰਾ ਵਿੱਚ ਕੋਈ ਕੰਮ ਨਹੀਂ ਮੈਂ ਤਾਂ ਸਹੀ ਕਰਨ ਆਇਆ ਨਹੀਂ ਇਹ ਤੂੰ ਚੋਰੀ ਕਰਕੇ ਲਿਆ ਉਹ ਭਾਈ ਤੇਰੀ ਗੱਡੀ ਆ ਤੂੰ ਚੋਰੀ ਕੀਤੀ ਆ ਤੂੰ ਮੈਨੂੰ ਸੱਦਿਆ ਮੈਂ ਚੋਰ ਇੱਥੇ ਖਲੋਤਾ ਖਲੋਤਾ ਚੋਰ ਬਣ ਗਿਆ ਛੇਤੀ ਵੀ ਜਾ ਕੇ ਵੇਚ ਦੇ ਅਗਲੇ ਨੇ ਮਗਰ ਤੇਰੇ ਪੈ ਜਾਣਾ ਇਹ 'ਚ ਟਰੈਕਰ ਟਰੂਕਰ ਲੱਗਾ ਆ ਤੇ ਅਗੇ ਤੇਰੇ ਤੈਨੂੰ ਫੜ ਲੈਣਾ ਛੇਤੀ ਵੇਚ ਦੇ ਇਹਨੂੰ ਜਾ ਕੇ ਕਿਉਂ ਛੇਤੀ ਵੇਖ ਫਟਣ ਵਾਲੀ ਵੇਚ ਦੇ ਉਹ ਯਾਰ ਤੂੰ ਕਿੱਧਰ ਨੂੰ ਜਾਈ ਜਾਂਦਾ ਗੱਡੀ ਤੇਰੀ ਮੈਂ ਆਪਣੇ ਉਸਤਾਦ ਨੂੰ ਫੋਨ ਕਰਦਾ ਮੈਂ ਉਹਨੂੰ ਦੱਸਦਾ ਵਾ ਕਾਹਦੇ ਲਈ ਫੋਨ ਕਰਨਾ ਮੈਂ ਉਹਨੂੰ ਦੱਸਦਾ ਵਾ ਆ ਯਾਰ ਤੈਨੂੰ ਤੂੰ ਲੈ ਕੇ ਆਇਆ ਨਾ ਨਹੀਂ ਨਹੀਂ ਮੈਂ ਤਾਂ ਨਹੀਂ ਲੈ ਕੇ ਆਇਆ ਮੈਂ ਤਾਂ ਵਾਕ ਕਰਨ ਡਿਆ ਸੀ ਤੂੰ ਇੱਥੇ ਖਲੋਤੇ ਮੈਨੂੰ ਕਿਹਾ ਨਹੀਂ ਇਹ ਗੱਡੀ ਮੈਂ ਚੋਰੀ ਕੀਤੀ ਆ ਇਹ ਛੇਤੀ ਸਹੀ ਕਰਦੇ ਤੂੰ ਮੈਨੂੰ ਕਿਹਾ ਨਹੀਂ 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 ਮੈਂ ਤਾਂ ਤੈਨੂੰ ਦੇਖਣ ਓਏ ਵੱਡਾ ਝੂਠ ਓਏ ਉਹ ਤੂੰ ਇੰਨੇ ਝੂਠ ਮਾਰਦਾ ਯਾਰ ਕੀ ਹੋਇਆ ਕੀ ਗੱਡੀ ਨੂੰ ਭਲਾ ਤੈਨੂੰ ਪਤਾ ਕੀ ਹੋਇਆ ਮੈਨੂੰ ਤਾਂ ਤੂੰ ਸੱਦਿਆ ਕਿ ਯਾਰ ਇਹਨੂੰ ਠੀਕ ਕਰ ਦੇ ਓਏ ਮੈਂ ਨਾ ਆਪਣੀ ਨਾਸਾ ਜਾਂ ਮਾਰ ਲੈ ਕੇ ਨਾ ਇਧਰੋਂ ਨਿਕਾਲ ਲੈਣਾ ਮੈਂ ਤੈਨੂੰ ਦੱਸਦਾ ਚੋਰੀ ਚੋਰੀ ਵੀ ਹੈ ਚੰਗਾ ਜੀ ਫਿਰ ਹਾਂਜੀ ਕਿੱਥੇ ਵਿੱਚ ਬਹਿ ਨਹੀਂ ਨਹੀਂ ਮੈਂ ਮੇਰੀ ਹੈ ਹੀ ਨਹੀਂ ਤੇਰੀ ਤਾਂ ਮੇਰੀ ਵੀ ਨਹੀਂ ਇਹ ਕਿਹੜੀ ਗੱਲ ਨਹੀਂ ਆਪਣੀ ਗੱਡੀ ਲੈ ਕੇ ਜਾ ਕਿਹੜੀ ਇਹ ਆਪਣੀ ਗੱਡੀ ਮੇਰੇ ਕੋਲ ਚਾਬੀ ਨਹੀਂ ਉਦਾਂ ਹੀ ਸਟਾਰਟ ਕਰ ਲੈ ਡਾਇਰੈਕਟ ਕਰ ਲੈ ਇਹਨੂੰ ਤੂੰ ਇੱਥੇ ਖਲੋਤਾ ਸੀ ਤੂੰ ਮੈਨੂੰ ਫੋਨ ਕੀਤਾ
ਯਾਰ ਇਹਨੂੰ ਮੈਂ ਕਿੱਥੇ ਲੈ ਜਾ ਇਹਨੂੰ ਮੈਂ ਚੋਰੀ ਦੀ ਗੱਡੀ ਨੂੰ ਨਾਲੇ ਕਹਿੰਦਾ ਪਿੱਛੇ ਪੁਲਸਾਂ ਚੜੀਆਂ ਵਾ ਪੁਲਸਾਂ ਤਾਂ ਲੱਗੀਆਂ ਮਗਰ ਇਹਦੇ ਕਿਹਦੇ ਇਸ ਗੱਡੀ ਦੇ ਚੰਗਾ ਜੀ ਫੇਰ ਹਾਂਜੀ ਚੰਗਾ ਫੇਰ ਠੀਕ ਆ ਗੱਡੀ ਤੇ ਲੈ ਜਾ ਆਪਣੀ ਯਾਰ ਮੇਰੀ ਗੱਡੀ ਨੀ ਓਏ चल शाबाश Oh, my God.